ਜਾਨੂ ਜੀ ਮੈਂ ਨਾ ਅੱਬਾ ਜੀ ਦੇ ਸਾਹਮਣੇ ਬਹੁਤ ਵੱਡੀਆਂ ਵੱਡੀਆਂ ਛੱਡੀਆਂ ਓਨੀਆਂ ਛੱਡਣਾ ਜਾਣ ਜਿਹੜੀਆਂ 100 ਦਿਨ ਚ ਪੂਰੀਆਂ ਕਰ ਲਈਏ ਫਿਰ ਜੂ ਖਾਨ ਸਾਹਿਬ ਵਾਂਗੂ ਆਟਾ ਮਹਿੰਗਾ ਕਰਦੇ ਫਿਰਾਂ ਚਲੋ ਜੀ ਤਲਵਾਰ ਤੇ ਕੱਛਾ ਟੰਗਿਆ ਹੁੰਦਾ ਮੇਰੇ ਉਹਦੇ ਕੋਲ ਮੂੰਹ ਆ ਤੂੰ ਤਲਵਾਰ ਵੇਖ ਤੇਰਾ ਸਾਰੀਏ ਕੱਛੇ ਵੱਲ ਕਿਉਂ ਧਿਆਨ ਆ ਬੀਵੀ ਮੇਰੀ ਸਰ ਪੜ੍ਹੇ ਲਿਖੇ ਹੋ ਦੋਵੇਂ ਹਾਂਜੀ ਲੇਕਿਨ ਹੈ ਜਾਹਿਲ ਨੇ ਦੋਵੇਂ ਕੀ ਹੋਇਆ ਦੋਵੇਂ ਮੋਟਰਸਾਈਕਲ ਤੇ ਜਾ ਰਹੇ ਬੀਵੀ ਇਹਦੀ ਪਿੱਛੇ ਬੈਠੀ ਅੱਛਾ ਪਿਛਲੇ ਬੰਦੇ ਨੇ ਇਹਨੂੰ ਕਿਹਾ ਬੀਬੀ ਪਿੱਛੋਂ ਕਮੀਜ਼ ਚੁੱਕ ਕਹਿੰਦੀ ਮੇਰਾ ਬੰਦਾ ਨਾਲ ਮੈਂ ਇਸ ਲਈ ਕਾਮਯਾਬ ਨਹੀਂ ਮੇਰੀ ਬੁੱਢੀ ਟੁੰਡੀ ਹੈ ਡਾਲਰ ਸਾਡੀ ਵਜ੍ਹਾ ਤੋਂ ਮਹਿੰਗਾ ਹੋ ਰਿਹਾ ਉਹ ਕਿਉਂ ਜੀ ਮੈਂ ਪੀਟੀਆਈ ਨੂੰ ਪੁੱਛਿਆ ਮੈਂ ਕਿਹਾ ਡਾਲਰ ਉੱਤੇ ਤੋਂ ਜਾ ਰਿਹਾ ਕਹਿੰਦੇ ਇੱਕ ਦਿਨ ਸਾਰਿਆਂ ਨੇ ਉੱਤੇ ਜਾਣਾ ਇਸ ਕਰਕੇ ਉੱਤੇ ਜਾ ਰਿਹਾ ਬਹੁਤ ਅੱਛਾ ਤਾਂ ਮੈਡਮ ਬਸ ਇਹ ਵਾਲਾ ਸਟੈਪ ਨਹੀਂ ਕਰੋ ਤੁਸੀਂ ਮੇਰੀ ਬਗੜ ਲਈ ਵੇਖੀ ਆਪਣੇ ਵੱਲੋਂ ਸੋਹਣੀ ਬਣੀ ਹੈ ਰਕਸ਼ੇ ਵਾਲਾ ਜਾਂਦਾ ਹੋਵੇ ਨਾ ਅਚਾਨਕ ਬੱਚਾ ਬ੍ਰੇਕ ਮਾਰੇ ਤੇ ਇਹੋ ਜਿਹਾ ਮੂੰਹ ਬਣਦਾ ਸਾਨੂੰ ਕਰਨੀ ਪੈਂਦੀ ਫਿੱਕੀ ਤੇ ਮਿੱਠੀ ਤੁਹਾਨੂੰ ਕੀ ਡਾਂਸਰ ਹੋ ਨਾ ਤੁਸੀਂ ਮਕਾਨ ਆਪ ਲੈਣਾ ਨਾ ਗੱਡੀ ਆਪ ਲੈਣੀ ਨਾ ਕਿਰਾਇਆ ਦੇਣਾ ਦੋ ਵਾਰੀ ਆਈਆਂ ਜੀ ਇੱਕ ਵਾਰੀ ਆਈਏ ਹੁਣ ਪਛਤਾ ਰਿਹਾ ਕਿ ਭੈਣਾਂ ਇਸ ਕੰਮ ਕਿਉਂ ਨਹੀਂ ਪਾਈ ਮਾਰੋ ਕੋ ਸਾਰਾ ਆਪੋ ਮੁਝੇ ਵੀ ਇੱਕ ਬਾਤ ਕੀ ਬਹੁਤ ਖੁਸ਼ੀ ਔਰ ਇੱਕ ਬਾਤ ਕਾ ਬਹੁਤ ਦੁੱਖ ਹੈ ਹਾਂ ਬੋਲੋ ਖੁਸ਼ੀ ਇਸ ਬਾਤ ਕੀ ਕਿ ਆਪਕੋ ਜੋ ਚਾਹੀਏ ਤਾਂ ਮਿਲ ਗਿਆ ਔਰ ਦੁੱਖ ਇਸ ਬਾਤ ਕਾ ਆਪ ਨਾਲੀ ਕੀ ਇੰਟ ਆਪਣੇ ਬੰਗਲੇ ਕੇ ਮਾਥੇ ਪਰ ਲਗਾਨੇ ਜਾ ਰਹੇ ਹੈ